ਦੋਸਤੋ ਆਪਾਂ ਨਾ ਫਿਲਮ ਵੇਖ ਕੇ ਫਿਲਮ ਚੱਲ ਰਹੀ ਆ ਤੇ ਅੱਧਾ ਭਾਗ ਅਸੀਂ ਵੇਖਿਆ ਹੈਗਾ ਤੇ ਗੁਰਦਾਸਰ ਵੀਰਾ ਸਾਡੇ ਨਾਲ ਮੌਜੂਦ ਆ। ਮੈਂ ਕਹਿੰਦਾ ਵੀਰੇ ਨਾ ਸਾਡੇ ਤੁਸੀਂ ਰੋਂਗਟੇ ਖੜੇ ਕਹਿਤੇ, ਇੰਨੀ ਕਮਾਲ ਦੀ ਅਦਾਕਾਰੀ ਸੱਚੀ ਕਹਾਂ ਤਾਂ ਸਾਨੂੰ ਹੈਰਾਨ ਕਰਤਾ ਤੁਹਾਡੀ ਕਿੱਦਾਂ ਦੀ। ਭਾਜੀ ਮੈਂ ਸੱਚੀ ਗੱਲ ਦੱਸਾਂ, ਹੁਣ ਮੈਂ ਅੱਧਾ ਕੁ ਐਕਸਾਈਟਿਡ ਆਇਆ, ਅੱਧਾ ਕੁ ਮਤਲਬ ਮੈਂ ਤਾਂ ਆਪਣੇ ਆਪ ਨੂੰ ਫਸਟ ਟਾਈਮ ਦੇਖਿਆ ਸਕਰੀਨ ਤੇ ਤੇ ਮੈਂ ਐਕਸਾਈਟਿਡ ਹਾਂ। ਮੈਂ ਹੁਣ ਹੋਰ ਕੋਈ ਫੀਲਿੰਗ ਹੈ ਨਹੀਂ ਮੇਰੇ ਅੰਦਰ ਇਸ ਟਾਈਮ। ਨਾਲ ਕਰਮਜੀਤ ਭਾਜੀ ਬੈਠੇ ਆ ਤੇ ਕਿਹੋ ਜੀ ਚਰਚਾ ਹੁੰਦੀ ਸੀ ਗੱਲਾਂ ਬਾਤਾਂ ਜਦੋਂ ਬਾਈ ਹੋਰਾਂ ਵੱਲੋਂ ਕੀ ਕੰਪਲੀਮੈਂਟ ਦਿੰਦੇ? ਪਹਿਲੀ ਗੱਲ ਤਾਂ ਮੈਂ ਭਾਈ ਦੇ ਨਾਲ ਬਹਿ ਗਿਆ ਅੱਜ, ਮੇਰੇ ਲਈ ਤਾਂ ਉਹੀ ਵੱਡੀ ਗੱਲ ਹੈ। ਬਿਲਕੁਲ ਬਿਲਕੁਲ, ਮੈਂ ਸਰ ਨੂੰ ਹਮੇਸ਼ਾ ਸਕਰੀਨ ਤੇ ਹੀ ਦੇਖਿਆ, ਮੈਂ ਬਹੁਤ ਫਿਲਮਾਂ ਦੇ ਅੰਦਰ, ਔਰ ਸਭ ਤੋਂ ਮੈਂ ਬਲੈਸ ਫੀਲ ਕਰਨਾ ਭਾਜੀ ਇਸ ਗੱਲ ਨੂੰ, ਇਹ ਬਲੈਸਿੰਗ ਹੈ ਮੇਰੀ ਕਿ ਭਾਜੀ ਸਭ ਤੋਂ ਪਹਿਲਾਂ ਤਾਂ ਆਏ ਸ਼ਿਤਿਸ਼ ਭਾਜੀ ਦੇ ਕਰਕੇ ਆਏ ਔਰ ਉਹਨਾਂ ਦੇ ਨਾਲ ਬਹਿ ਕੇ ਮੈਂ ਆਪਣੀ ਫਿਲਮ ਦੇਖ ਰਿਹਾ ਤੇ ਜੋ ਮੇਰਾ ਸ਼ੋਟ ਆਇਆ ਕਹਿੰਦੇ ਵਾਹ ਯਾਰ ਵਧੀਆ ਕੰਮ ਕਰਦਾ ਤੂੰ। ਮੈਂ ਕਿਹਾ ਸਰ ਥੈਂਕ ਯੂ, ਤੁਸੀਂ ਇਹ ਗੱਲ ਕਹੀ ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ। ਹਾਂਜੀ, ਕਈ ਵਾਰੀ ਜਦੋਂ ਆਪਾਂ ਆਪਦਾ ਕੰਮ ਵੇਖਦੇ ਨਾ ਆਪਾਂ ਹੈਰਾਨ ਹੁੰਦੇ ਹਾਂ ਤੇ ਆਪਦੇ ਆਪ ਨੂੰ ਜੀ ਕਰਦਾ ਯਾਰ ਸਾਬਾਸੀ ਦੇਣ ਆਪਦੇ ਆਪ ਨੂੰ ਵੀ ਯਾਰ ਪਰਫੈਕਟ ਕੀਤਾ ਮੈਂ ਤੇ ਤੁਹਾਡਾ ਕੀ ਭਾਜੀ। ਮੈਂ ਅੱਜ ਦੇਖ ਰਿਹਾ ਸੀ ਨਾ, ਮੈਨੂੰ ਹਮੇਸ਼ਾ ਇੱਦਾਂ ਹੁੰਦਾ ਕਿ ਯਾਰ ਨਹੀਂ ਮੈਂ ਤੂੰ ਵਧੀਆ ਕਰ ਸਕਦਾ, ਅਗਲੀ ਵਾਰੀ ਜੇ ਵਾਹਿਗੁਰੂ ਨੇ ਮੌਕਾ ਦਿੱਤਾ ਤਾਂ ਡੈਫੀਨੇਟਲੀ ਮੈਂ ਅਗਲੀ ਵਾਰ ਹੋਰ ਜ਼ੋਰ ਲਾਵਾਂਗਾ ਜੀ। ਐਤਕੀ ਵੀ ਮੈਂ ਆਪਣਾ 100% ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਫਿਲਮ ਡੱਬ ਵੀ 3 ਵਾਰੀ ਕੀਤੀ ਹੈ ਜੀ, ਹਾਂ, ਕਿਉਂਕਿ ਫਸਟ ਟਾਈਮ ਉੱਦਾਂ ਦੀ ਹੁੰਦਾ ਨਾ ਕਿ ਤੁਹਾਨੂੰ ਫਸਟ ਟਾਈਮ ਨਹੀਂ ਉੱਦਾਂ ਦਾ ਆਊਟਪੁੱਟ ਨਿਕਲਦੀ। ਮੈਂ 3 ਵਾਰੀ ਕਰਕੇ ਆਇਆ ਸੀਗਾ ਪਰ ਮੈਨੂੰ ਹਜੇ ਵੀ ਲੱਗਦਾ ਕਿ ਹੋਰ ਵੀ ਬਹੁਤ ਵਧੀਆ ਹੋ ਸਕਦਾ ਜੀ, ਬਟ ਫਿਲਮ ਦੇਖ ਕੇ ਬਹੁਤ ਮਜ਼ਾ ਆ ਰਿਹਾ ਜੀ। ਆਮ ਰੀਅਲੀ ਇਸ ਕਰਕੇ ਨਹੀਂ ਕਿ ਮੈਂ ਉਹਦੇ ਅੰਦਰ, ਬਟ ਮੈਨੂੰ ਪਤਾ ਕਿ ਉਹ ਹਰ ਆਰਟਿਸਟ ਦੀ ਸਟੋਰੀ ਆ। ਹਾਂਜੀ, ਗੁਰਨਜ਼ਰ ਲੱਗਦਾ ਨੀ ਇਹਦੀ ਪਹਿਲੀ ਫਿਲਮ ਹੈ ਔਰ ਬਹੁਤ ਸੋਹਣਾ ਕੰਮ ਕੀਤਾ ਔਰ ਪਰਮਾਤਮਾ ਹੋਰ ਵੀ ਤਰੱਕੀਆਂ ਬਖਸ਼ੇ ਭਰਾ ਨੂੰ ਤੇ ਵਧੀਆ ਗੱਲ ਹੈ ਕਿ ਨਵੇਂ ਨਵੇਂ ਆਰਟਿਸਟ ਆਉਂਦੇ ਆ ਜਦੋਂ ਇੰਡਸਟਰੀ ਦੇ ਵਿੱਚ ਤਾਂ ਇੰਡਸਟਰੀ ਹੋਰ ਪੱਕੇ ਪੈ ਰਹੀ ਹੁੰਦੀ ਹੈ ਔਰ ਗੁਰਨੂਰ ਨੂੰ ਮੈਂ ਆਪਣਾ ਗੁਰਨਜ਼ਰ ਨੂੰ ਵੈਲਕਮ ਕਰਦਾ ਜੀ ਇਸ ਇੰਡਸਟਰੀ ਦੇ ਵਿੱਚ। ਪਰਮਾਤਮਾ ਹੋਰ ਵੀ ਤਰੱਕੀਆਂ ਬਖਸ਼ੇ ਔਰ ਆਉਣ ਵਾਲਾ ਵੱਡਾ ਸਟਾਰ ਹੋਵੇ। ਭਾਜੀ ਕਨਸੈਪਟ ਨੂੰ ਬਾਰੇ ਕੀ ਕਹੋਗੇ? ਅਸੀਂ ਨਾ ਸਿੱਧਿਸ ਭਾਜੀ ਨਾਲ ਗੱਲ ਕਰਦੇ ਸੀ, ਮਤਲਬ ਤਾਂ ਪਹਿਲੀ ਮਿਊਜ਼ੀਕਲੀ ਫਿਲਮ ਸਾਡੀ ਪੰਜਾਬੀ ਸਿਨੇਮੇ ਦੀ ਪਹਿਲੀ ਫਿਲਮ ਹੈ ਜੀ। ਬਹੁਤ ਵਧੀਆ, ਕਿਉਂਕਿ ਹਰ ਇੱਕ ਕਲਾਕਾਰ ਦੀ ਸਟੋਰੀ ਹੈ ਐਕਚੁਅਲੀ, ਬਹੁਤ ਚੰਗਾ ਲੱਗਦਾ ਹਾਂ ਜੀ। ਤੇ ਇਹਦੇ ਵਿੱਚ ਨਾ ਜਿੱਦਾਂ ਅੱਗੇ ਆਪਾਂ ਵੇਖਾਂਗੇ ਇਹਦੇ ਵਿੱਚ ਬੜੀ ਵਿਖਾਈ ਗਈ ਹੈ ਕਿ ਕਿੱਦਾਂ ਲੱਤਾਂ ਖਿੱਚਣ ਵਾਲੇ ਵੀ ਆਉਂਦੀਆਂ, ਨੈਗੇਟਿਵਿਟੀ ਇੱਕ ਆਰਟਿਸਟ ਦੇ ਨਾਲ ਧੱਕੇ ਨਾਲ ਕਿੱਦਾਂ ਜੁੜ ਜਾਂਦੀ ਹੈ? ਬਿਲਕੁਲ, ਕੋਈ ਨਾ ਕੋਈ ਤਾਂ ਹੁੰਦਾ ਹੀ ਹੈ, ਸਾਰੇ ਤੁਹਾਡੇ ਯਾਰ ਹੀ ਨਹੀਂ ਹੁੰਦੇ ਵਿੱਚੋਂ, ਨਫ਼ਰਤ ਕਰਨ ਵਾਲੇ ਵੀ ਹੁੰਦੇ ਆ, ਖਾਸ ਕਰਕੇ ਜਦੋਂ ਤੁਸੀਂ ਚੜ੍ਹਾਈ ਕਰ ਰਹੇ ਹੁੰਦੇ ਹੋ, ਪਰ ਤੁਹਾਨੂੰ ਆਪਣੇ ਮਤਲਬ ਸਿੱਧਾ ਚੱਲਦੇ ਰਹਿਣਾ ਚਾਹੀਦਾ, ਤੁਹਾਡੇ 'ਚ ਨੈਗੇਟਿਵਿਟੀ ਨਹੀਂ ਆਉਣੀ ਚਾਹੀਦੀ। ਤੁਸੀਂ ਬੁਰਾ ਕਰਨ ਵਾਲੇ ਦਾ ਵੀ ਭਲਾ ਕਰਦੇ ਰਹੋਗੇ ਤਾਂ ਤੁਹਾਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਜਿਹੜਾ ਤੁਹਾਨੂੰ ਲੱਤਾਂ ਖਿੱਚ ਕੇ ਪਿੱਛੇ ਰੱਖ ਲਏ। ਸੋ ਵੀਰੇ ਜਦੋਂ ਨਵੇਂ ਚਿਹਰੇ ਮਿਲਦੇ ਨੇ ਸਾਡੀ ਲਾਈਨ ਇੰਡਸਟਰੀ ਨੂੰ ਤਾਂ ਕਿਹੋ ਜਿਹਾ ਲੱਗਦਾ? ਗੁਰਨਜ਼ਰ ਬਾਈ ਹੋਰੀ ਹੋਏ, ਗੁਰਨਾਮ ਬਾਈ ਹੋਰੀ ਹੋਏ, ਗੁਰਨਾਮੀ ਨੇ ਬਹੁਤ ਫਿਲਮਾਂ ਕੀਤੀਆਂ ਨੇ ਹਲੇ, ਪਰ ਗੁਰਨਜ਼ਰ ਦੀ ਪਹਿਲੀ ਜੋ ਨਵੇਂ ਚਿਹਰੇ ਮਿਲਦੇ ਨੇ ਤਾਂ ਕਿਹੋ ਜਿਹਾ? ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਸਾਡੀ ਇੰਡਸਟਰੀ 'ਚ ਵੱਧ ਤੋਂ ਵੱਧ ਚਿਹਰੇ ਆਉਣਗੇ ਨਵੇਂ ਔਰ ਅੱਛੇ ਜਿਹੜੇ ਆਰਟਿਸਟ ਨੇ ਉਹਨਾਂ ਲਈ ਤਾਂ ਬਹੁਤ ਹੀ ਵਧੀਆ, ਦਿਲ ਨੂੰ ਖੁਸ਼ੀ ਹੁੰਦੀ ਹੈ ਕਿ ਸਾਡੀ ਇੰਡਸਟਰੀ ਹੋਰ ਵਧੀਆ ਗਰੋ ਕਰ ਰਹੀ ਹੈ। ਸੋ ਗੁਰਨਜ਼ਰ ਵੀਰੇ ਜਿੱਦਾਂ ਨਾ ਤੁਸੀਂ ਜ਼ਿਕਰ ਕੀਤਾ ਇਹਦੇ ਵਿੱਚ ਡਾਇਲੋਗ ਵੀ ਆਉਂਦਾ ਕਿ ਦਿਲ ਟੁੱਟਣਾ ਬਹੁਤ ਜ਼ਰੂਰੀ ਆ, ਤੁਸੀਂ ਖੁਦ ਰਾਈਟਰ ਹੋ, ਵਾਕਈ ਕੁਝ ਲਿਖਣ ਦੇ ਲਈ ਇੰਨੀ ਸ਼ਿੱਦਤ ਦੇ ਲਈ ਮੁਹੱਬਤ ਹੋਣ ਲਈ ਦਿਲ ਟੁੱਟਣਾ ਜ਼ਰੂਰੀ ਹੈ? ਭਾਜੀ ਦਿਲ ਟੁੱਟਣਾ ਨਾ ਮੈਂ ਤੁਹਾਨੂੰ ਦੱਸਦਾ, ਬੰਦੇ ਦੇ ਅੰਦਰ ਨਾ ਹੋਰ ਅਹਿਸਾਸ ਦਿੰਦਾ ਉਹ ਦਿਲ, ਜ਼ਰੂਰੀ ਨਹੀਂ ਇਸ਼ਕ 'ਚ ਟੁੱਟਿਆ ਹੋਵੇ, ਤੁਹਾਡੀ ਕਿਸੇ ਬੋਏਫ੍ਰੈਂਡ ਜਾਂ ਗਰਲਫ੍ਰੈਂਡ ਨੇ ਦਿਲ ਤੋੜਿਆ ਹੋਵੇ, ਦਿਲ ਤਾਂ ਵਕਤ ਵੀ ਤੋੜਦਾ, ਦਿਲ ਹਾਲਾਤ ਵੀ ਤੋੜਦੇ ਆ, ਦਿਲ ਤੁਹਾਡੇ ਆਪ ਦੇ ਰਿਸ਼ਤੇ ਵੀ ਤੋੜਦੇ ਆ ਕਈ ਵਾਰੀ, ਹੈ ਨਾ। ਤਾਂ ਮੈਨੂੰ ਇੱਦਾਂ ਲੱਗਦਾ ਕਿ ਜੋ ਆਰਟਿਸਟ ਨੇ ਮਹਿਸੂਸ ਕੀਤੀ ਹੁੰਦੀ ਹੈ ਨਾ ਉਹ ਚੀਜ਼, ਆਈ ਥਿੰਕ ਉਹ ਡੈਫੀਨੇਟਲੀ ਜੋ ਵੀ ਲਿਖਦਾ ਜਦ ਵੀ ਆਪਣੀ ਕ੍ਰੀਏਟਿਵਿਟੀ ਕੁਛ ਵੀ ਕਰ ਰਿਹਾ ਹੁੰਦਾ ਨਾ ਉਹਨੂੰ ਪੁਸ਼ ਕਰਦੀ ਹੈ ਉਹ ਚੀਜ਼, ਵਾਕਈ ਕਰਦੀ ਹੈ ਭਾਜੀ ਯਾਰ। ਕੈਰੈਕਟਰ ਗੁਰਨਾਮ ਬਾਈ ਨੇ ਮਾਰੇ ਸੀ ਮੈਨੂੰ ਯਾਦ ਹੈ, ਗੁਰਨਜ਼ਰ ਬਾਈ ਹੁਣੀ ਸਟਰਗਲ ਸੇਮ ਰਹੀ ਹੈ ਇਦਾਂ ਦੀ? ਤੁਸੀਂ ਤਾਂ ਤੁਹਾਡੀ ਬਹੁਤ, ਤੁਸੀਂ ਛੋਟੀਆਂ ਸਟੇਜਾਂ ਬਹੁਤ ਲਾਈਆਂ ਨੇ, ਤੁਸੀਂ ਤਾਂ ਪੱਬਾਂ ਕਲੱਬਾਂ ਦੇ ਵਿੱਚ ਬਹੁਤ ਗਾਇਆ ਹਨਾ। ਮੈਂ ਭਾਜੀ ਇੰਟਰਵਿਊ 'ਚ ਦੱਸਿਆ ਸੀਗਾ ਅੱਜ ਤੋਂ 2015 'ਚ ਫਿਲਮ ਆਈ ਸੀ ਯਾਰਾਂ ਦਾ ਕੈਚਅਪ, ਉਸ ਫਿਲਮ ਦੇ ਗਾਣੇ ਲਿਖੇ ਸੀ ਤੇ ਮੈਂ ਗਾਏ ਵੀ ਸੀਗੇ, ਤੇ ਉਹਦੀ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ ਉਹ ਵੀ JW ਮੈਰਿਟ ਹੋਈ ਸੀ। ਮੈਂ ਉਹਦੇ ਨਾਲ ਇੰਟਰਵਿਊ 'ਚ ਕਿਹਾ, ਮੈਂ ਕਿਹਾ ਜੀ ਮੈਨੂੰ 15 ਤੋਂ ਲੈ ਕੇ 8 ਸਾਲ ਹੋ ਗਏ ਬਸ ਉਸ ਕੁਰਸੀ ਤੋਂ ਉੱਠ ਕੇ ਇੱਥੇ ਆ ਕੇ ਬਹਿਣ, ਤੇ ਪਰ ਮੈਂ ਸ਼ੁਕਰ ਕਰਦਾ ਭਾਜੀ, ਮੈਂ ਆਈ ਥਿੰਕ ਆਈ ਐਮ ਬਲੈਸਡ ਕਿ ਭਾਜੀ ਨਾਲ ਬੈਠੇ ਹਾਂ ਨਾ, ਉਹਨਾਂ ਸਭ ਨੂੰ ਆਪਾਂ ਸਕਰੀਨ 'ਤੇ ਦੇਖਿਆ। ਸ਼ਿਤਿਸ਼ ਭਾਈ ਦੀ ਪਹਿਲੀ ਫਿਲਮ ਮੈਂ ਇਕੱਲਾ ਜਾ ਕੇ ਦੇਖ ਕੇ ਆਇਆ ਸੀ ਜੀ, ਉਹ ਇਸ ਕਰਕੇ ਦੇਖ ਕੇ ਆਇਆ ਸੀ ਥੀਏਟਰ 'ਚ, ਯਾਰਾ ਉਹ ਦਿਲਦਾਰਾ ਫਿਲਮ ਸੀਗੀ ਹਰਭਜਨ ਮਾਨ ਸਰ ਦੀ, ਕਿਉਂਕਿ ਮੈਨੂੰ ਲਾੜਵੇ ਉਸ ਫਿਲਮ ਦੀ ਪ੍ਰਮੋਸ਼ਨ 'ਤੇ ਗਾਣ ਦਾ ਇੱਕ ਗਾਣਾ ਗਾਣ ਦਾ ਚਾਂਸ ਮਿਲਿਆ ਸੀ, ਅਤੇ ਮੈਂ ਘਰੇ ਕਹਿ ਕੇ ਗਿਆ ਸੀ, ਮੈਂ ਕਿਹਾ ਮੰਮੀ ਫਿਲਮ ਦੀ ਪ੍ਰਮੋਸ਼ਨ 'ਤੇ ਮੈਂ ਗਾ ਕੇ ਆਇਆ ਵੀ ਮੈਂ ਜਾ ਕੇ ਫਿਲਮ ਦੇਖ ਕੇ ਆਉਣੀ ਹੈ, ਮੈਂ ਇਕੱਲਾ ਆਪਣੇ ਬਾਈਕ 'ਤੇ ਗਿਆ ਸੀ ਅਤੇ ਉਹ ਫਿਲਮ ਦੇਖ ਕੇ ਆਇਆ ਸੀ ਜੀ, ਔਰ ਮੈਂ ਬਲੈਸਡ ਹਾਂ ਕਿ ਮੈਂ ਆਪਣੀ ਪਹਿਲੀ ਫਿਲਮ ਭਾਜੀ ਨਾਲ ਕੀਤੀ। ਬਹੁਤ ਗੱਲਾਂ ਕਰਦੇ ਨੇ ਆਪਾਂ, ਫਿਲਮ ਵੇਖਦਾ ਫਿਰ ਤੁਹਾਨੂੰ ਮਿਲਦੇ ਹਾਂ ਤੁਸੀਂ। ਡੈਫੀਨੇਟਲੀ ਭਾਜੀ, ਥੈਂਕ ਯੂ ਸੋ ਮਚ, ਥੈਂਕ ਯੂ, ਥੈਂਕ ਯੂ ਭਾਜੀ ਸੋ ਮਚ, ਥੈਂਕ ਯੂ ਭਾਜੀ।
डायरेक्शन वाइज चेते चौधरी जी ने कमाल की है, और गुरनाम भुलर, गुरनजर, रूपी गिल ते जी कुड़ी ईशा, सारे ने बहुत सोहना काम किया। कि असल आर्टिस्ट की जिंदगी फिल्म विखाई गई है। बिल्कुल जी बिल्कुल, हर तीजे कलाकार की यह स्टोरी होंगी है। थैंक यू भाई, बहुत वधिया। ਕਦਾਂ ਬਾਈ ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਰ, ਕਿਵੇਂ ਹੋ? ਵਧੀਆ। ਮੈਂ ਕਿਹਾ ਵੀਰੇ ਸਾਨੂੰ ਦੂਜੀ ਵਾਰੀ ਫਿਲਮ ਵੇਖੀ ਆ, ਔਰ ਉਹਨੇ ਹੀ ਚਾਹ ਤੇ ਉਹਨੇ ਉਸ ਨਾਲ ਫਿਲਮ ਵੇਖਿਆ ਬਾਈ, ਸੱਚ ਕਹਾਂ। ਥੈਂਕ ਯੂ ਬਾਈ, ਥੈਂਕ ਯੂ ਜੀ, ਥੈਂਕ ਯੂ, ਮਿਹਰਬਾਨੀ। ਕਿੱਦਾਂ ਦਾ ਫੀਲ ਹੈ ਨਾ? ਮੈਨੂੰ ਇਸ ਫਿਲਮ ਦੇ ਵਿੱਚ ਸਟਾਈਲ ਤੁਹਾਡਾ ਬਹੁਤ ਚੰਗਾ ਲੱਗਿਆ, ਚਾਹੇ ਉਹ ਬੋਲਣ ਦਾ ਸਟਾਈਲ ਹੋਵੇ, ਚਾਹੇ ਵਾਲਾਂ ਦਾ ਸਟਾਈਲ ਹੋਵੇ, ਤੁਹਾਡੀ ਬੋਡੀ ਲੈਂਗੁਏਜ, ਹਰ ਇੱਕ ਚੀਜ਼ ਨੇ ਬੜਾ ਸਾਨੂੰ ਬੰਨ ਕੇ ਰੱਖਿਆ ਹੈਗਾ। ਤੁਸੀਂ ਕੀ ਫੀਲ ਕੀਤਾ, ਮਤਲਬ ਤੁਸੀਂ ਵੀ ਸਾਡੇ ਨਾਲ ਦੂਜੀ ਵਾਰੀ ਫਿਲਮ ਵੇਖ ਰਹੇ ਹੋ ਤਾਂ ਤੁਸੀਂ ਕੀ? ਮੈਂ ਜਦੋਂ ਆਇਆ ਤਾਂ ਮੈਂ ਦੇਖ ਸਾਰਿਆਂ ਨੂੰ ਇੱਥੇ ਖੜ ਕੇ ਦੇਖਿਆ, ਸਾਰਿਆਂ ਦੇ ਧਿਆਨ ਸਕਰੀਨ 'ਚ ਸੀਗਾ, ਤਾਂ ਮੈਂ ਕਿਹਾ ਚਲੋ ਵੀ ਸਾਰੇ ਖੁੱਬੇ ਹੋਏ ਸੀ। ਹਾਂਜੀ ਹਾਂਜੀ। ਨਹੀਂ, ਬਹੁਤ ਕਮਾਲ ਚੀਜ਼ ਲੱਗੀ ਕਿ ਆਰਟਿਸਟ ਦੀ ਜਿਹੜੀ ਜ਼ਿੰਦਗੀ ਹੁੰਦੀ ਆ ਨਾ, ਇੱਕ ਐਕਟਰ ਨੂੰ ਆਫ ਦੀ ਕੈਮਰਾ ਵੀ ਐਕਟਿੰਗ ਕਰਨੀ ਪੈਂਦੀ, ਜਦੋਂ ਤੁਸੀਂ ਇਮੋਸ਼ਨਲ ਹੁੰਦੇ ਹੋ ਨਾ, ਤੇ ਹਰ ਇੱਕ ਬੰਦੇ ਦਾ ਵੀ ਬਾਈ ਫੋਟੋ ਖਿਚਾਲਾ, ਹੱਸ ਕੇ ਹੱਸ ਲਾ, ਹੈ ਨਾ, ਇੱਕ ਐਕਟਰ ਨੂੰ ਆਫ ਕੈਮਰਾ ਵੀ ਐਕਟਿੰਗ ਕਰਨੀ ਪੈਂਦੀ ਹੈ, ਮੈਨੂੰ ਲੱਗਦਾ ਫਿਲਮ ਤੋਂ ਬਾਅਦ ਦੇਖ ਲਓ ਸਾਨੂੰ ਇਹ ਚੀਜ਼ ਮਹਿਸੂਸ। ਬਿਲਕੁਲ ਬਿਲਕੁਲ, ਇਹ ਫਿਲਮ ਕਲਾਕਾਰਾਂ ਦੇ ਬਹੁਤ ਦਿਲ ਦੇ ਕਰੀਬ ਹੈ ਕਿ ਜੋ ਉਹਨਾਂ ਦੀ ਪਰਦੇ ਦੇ ਪਿੱਛੇ ਦੀ ਜ਼ਿੰਦਗੀ ਜਿਹੜੀ ਸ਼ਾਇਦ ਨਹੀਂ ਕੋਈ ਦੇਖਦਾ, ਉਹ ਇਸ ਫਿਲਮ ਦੇ ਰਾਹੀਂ ਤੁਹਾਨੂੰ ਦੇਖ ਸਕਦੀ ਹੈ। ਸੋ ਮੈਂ ਤਾਂ ਇਹੀ ਗੁਜ਼ਾਰਿਸ਼ ਕਰੂੰਗਾ ਕਿ ਆਓ, ਹੁਮ ਹਮ ਆ ਕੇ ਪਹੁੰਚੋ, ਥੀਏਟਰਸ 'ਚ ਲੱਗੀ ਹੋਈ ਹੈ ਫਿਲਮ, ਅਤੇ ਇੰਜੋਏ ਕਰੋ। ਮੈਨੂੰ ਸਤਿਸ਼ ਭਾਜੀ ਨਾਲ ਗੱਲ ਕਰਦੀ ਕਿ ਸਾਡੀ ਪਹਿਲੀ ਪੰਜਾਬੀ ਸਿਨੇਮੇ ਦੀ ਮਿਊਜ਼ੀਕਲੀ ਫਿਲਮ ਪਹਿਲੀ ਹੋਏਗੀ, ਔਰ ਬਹੁਤ ਕਮਾਲ ਹੈ, ਮੈਨੂੰ ਲੱਗਦਾ ਇੱਦੂ ਵੇਖ ਕੇ ਫਿਲਮਾਂ ਹੋਰ ਬਹੁਤ ਸਾਰੀਆਂ ਬਣ ਸਕਦੀਆਂ। ਨਹੀਂ ਨਹੀਂ ਬਿਲਕੁਲ ਬਿਲਕੁਲ ਜੀ, ਬਹੁਤ ਅੱਛੀਆਂ ਫਿਲਮਾਂ, ਇਸ ਤੋਂ ਬਹੁਤ ਅੱਛੀਆਂ ਫਿਲਮਾਂ ਬਣ ਰਹੀਆਂ ਨੇ, ਅਸੀਂ ਵੀ ਹਰ ਰੋਜ਼ ਅੱਛੀ ਫਿਲਮ ਬਣਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਸਵਾਲ ਵੀਰੇ, ਮੈਂ ਟਾਈਮ ਨਹੀਂ ਲਊਂਗਾ ਜ਼ਿਆਦਾ, ਜੋ ਤੁਸੀਂ ਇਹਦੇ ਵਿੱਚ ਲੁੱਕ ਵਿਖਾਈ ਹੈ ਨਾ, ਹੇਅਰ ਸਟਾਈਲ, ਉੱਦਾਂ ਤੁਹਾਨੂੰ ਸ਼ੌਕ ਹੈਗਾ ਇੱਦਾਂ ਦਾ ਕੋਈ ਸਟਾਈਲ? ਬਹੁਤ ਬਿਲਕੁਲ ਸ਼ੌਕ ਨਹੀਂ ਮੈਨੂੰ, ਤੇ ਮੈਨੂੰ ਤਾਂ ਘਰਦਿਆਂ ਤੋਂ ਬਹੁਤ ਡਰ ਲੱਗਦਾ ਵਾਲ ਵੁਲ ਚਿੱਟੇ ਕਰਨ ਦਾ ਨਾ, ਕਲਰ ਕਰਨ ਦਾ, ਤੇ ਬਸ ਹੋ ਗਿਆ, ਚਲੋ ਇਹ ਫਿਲਮ ਲਈ ਕੁਛ ਵੀ। ਥੈਂਕ ਯੂ ਬਾਈ ਸੋ ਮਚ, ਥੈਂਕ ਯੂ। ਤੇ ਸਾਨੂੰ ਫਿਰ ਫਿਲਮ ਨੇ ਤੁਸੀਂ ਸਾਨੂੰ ਉਨੀ ਜੋੜ ਲਿਆ, ਉਨੀ ਸਾਨੂੰ ਫਿਰ ਬੰਨ ਲਿਆ ਤੁਸੀਂ। ਇਹ ਫਿਲਮ ਦੀ ਬਿਊਟੀ ਹੈ ਜੀ, ਯਾਨੀ ਕਿ ਸਟੋਰੀ, ਸਕਰੀਨ ਪਲੇ ਵਧੀਆ, ਵੈਰੀ ਵੈਲ ਮੇਡ ਫਿਲਮ ਹੈ, ਉਨਾ ਹੀ ਇਹ ਇੰਟਰਸਟ ਇਹਦੇ 'ਚ ਪੈਦਾ ਹੁੰਦਾ ਜਿੰਨੀ ਮਰਜ਼ੀ ਵਾਰੀ ਦੇਖ ਲਈਏ। ਔਰ ਜਿੱਦਾਂ ਨਾ ਗੁਰਨਾਮ ਬਾਈ ਨਾਲ ਅੱਗੇ ਡਾਇਮੰਡ ਸ਼ਬਦ ਜੁੜਿਆ, ਤੇ ਫਿਲਮ ਤੋਂ ਬਾਅਦ ਸਾਨੂੰ ਵਾਕਈ ਲੱਗਿਆ ਵੀ ਵਾਕਈ ਉਹ ਡਾਇਮੰਡ ਹੈਗੇ ਨੇ। ਬਿਲਕੁਲ ਉਹ ਡਾਇਮੰਡ ਹੈ, ਹਰ ਇੱਕ ਬੰਦਾ ਫਿਲਮ ਦਾ ਡਾਇਮੰਡ ਹੈ, ਚਾਹੇ ਉਹ ਗੁਰਨਜ਼ਰ ਦੀ ਗੱਲ ਕਰੀਏ, ਤੁਸੀਂ ਇੰਨੀ ਮਿਹਨਤ ਨਾਲ ਫਿਲਮ ਬਣਾਈ, ਰੂਪੀ ਹੋਰਾਂ ਨੇ ਬਣਾਈ ਆ, ਹਰ ਇੱਕ ਬੰਦੇ ਨੇ ਬਾਖੂਬੀ ਤਰੀਕੇ ਨਾਲ ਕੰਮ, ਇੰਨੇ ਡਾਇਮੰਡ ਇਕੱਠੇ ਹੋਏ ਤਾਂ ਇੱਕ ਡਾਇਮੰਡ ਪ੍ਰੋਜੈਕਟ ਬਣਿਆ, ਤਾਂ ਇੱਕ ਪ੍ਰੋਜੈਕਟ ਇੰਨਾ ਵਧੀਆ ਬਣ ਗਿਆ ਡਾਇਮੰਡ। ਤੁਸੀਂ ਕਹਿ ਰਹੇ ਵੀ ਦੂਜੀ ਵਾਰੀ ਦੇਖ ਕੇ ਵੀ ਉਨਾ ਹੀ ਮਜ਼ਾ ਆ ਰਿਹਾ, ਤਾਂ ਇਹ ਸਾਰਿਆਂ ਦੀ ਮਿਹਨਤ ਦਾ ਰਿਜ਼ਲਟ ਹੈ। ਥੈਂਕ ਯੂ ਬਾਈ। ਥੈਂਕ ਯੂ ਸਰ, ਥੈਂਕ ਯੂ ਜੀ। ਬਾਈ ਕਿੱਦਾਂ ਲੱਗੀ? ਬੰਦਾ ਭਰ ਗਿਆ ਬਾਈ, ਬਹੁਤ ਮਸਤ ਆ ਜਮਾਂ, ਨਜ਼ਾਰਾ ਹੀ ਆ ਗਿਆ ਮੂਵੀ ਦੇਖ ਕੇ। ਪਹਿਲੀ ਫਿਲਮ ਹੈ, ਕੀ ਕਹਿਣਾ ਚਾਹੋ? ਬਸ ਬਾਬੇ ਨਜ਼ਾਰਾ ਆ ਗਿਆ ਜਮਾਂ, ਪਿੰਡ ਲਾਇਆ ਪਿਆ ਪੂਰਾ ਜਮਾਂ। ਬਾਈ ਕਿੱਦਾਂ ਲੱਗੀ? ਬਹੁਤ ਵਧੀਆ, ਬਹੁਤ ਵਧੀਆ, ਬਹੁਤ ਕਹਿਣ, ਬਸ ਕੰਮ ਕਰੋ ਪਿਆਰ ਦੇ ਚੱਕਰ 'ਚ ਨਾ। ਬਹੁਤ ਵਧੀਆ ਬਾਈ, ਬਹੁਤ ਵਧੀਆ, ਕਿੱਦਾਂ ਲੱਗੀ? ਬਹੁਤ ਕਹਿਣ ਵੀਰੇ, ਬਹੁਤ ਕੀ ਕਹਿਣਾ ਚਾਹੋ? ਬਹੁਤ ਵਧੀਆ, 5 to 5, 5 to 5। ਮੈਮ ਕਿੱਦਾਂ ਲੱਗੀ ਫਿਲਮ ਪ੍ਰਿੰਦਾ? ਬਹੁਤ ਪਿਆਰੀ ਸੀ ਜੀ, ਬਹੁਤ ਸੋਹਣੀ, ਦਿਲ ਨੂੰ ਲੱਗ ਗਈ, ਬਹੁਤ ਨਾਈਸ। ਗੁਰਨਾਸਰ ਤੇ ਗੁਰਨਾਮੁਰਾਂ ਦੇ ਕਿੱਦਾਂ ਲੱਗੇ? ਉਹਨਾਂ ਦਾ Song, ਉਹਨਾਂ ਦਾ ਲੁੱਕ ਜੋ ਆ ਸਭ ਤੋਂ ਬੈਸਟ ਸੀ। ਕਿੰਨੇ ਸਟਾਰ ਦੋਗੇ ਫਿਲਮ ਕੋਲ? ਫਾਈਨ, ਮੇਰੇ ਕੋਲ 100 ਆ। ਉਹ ਹੈਗੇ ਨਾ ਬਾਈ, ਕਿੱਦਾਂ ਲੱਗੀ ਫਿਲਮ ਪ੍ਰਿੰਦਾ? ਬਹੁਤ ਵਧੀਆ ਜੀ। ਹੋਰ ਕੀ ਕਹਿਣਾ ਚਾਹੋਗੇ? ਬਹੁਤ ਵਧੀਆ ਜੀ, ਬਹੁਤ ਵਧੀਆ। ਬੱਚੇ ਕਿੱਦਾਂ ਲੱਗੀ? ਬਹੁਤ ਵਧੀਆ। ਵਧੀਆ ਲੱਗੀ ਫਿਲਮ? ਬਾਈ ਕਿੱਦਾਂ ਲੱਗੀ? ਬਹੁਤ ਅੱਛੀ ਮੂਵੀ ਹੈ ਜੀ, ਵੈਰੀ ਗੁੱਡ। ਲੱਗਿਆ ਕਿ ਬੈਸਟ ਫਿਲਮ ਬਣੀ ਹੈਗੀ? ਹਾਂ, ਬਹੁਤ ਅੱਛੀ ਬਣੀ। ਮਤਲਬ ਜਿਹੜੇ ਉਹਨਾਂ ਦਾ ਥੀਮ ਹੈਗਾ ਪਿਕਚਰ ਦਾ, ਉਹਦੇ 'ਚ ਜਿਹੜੀ ਅੱਜ ਦੀ ਰਿਐਲਿਟੀ, ਉਹ ਸ਼ੋਅ ਕੀਤੀ ਗਈ ਹੈ, ਔਰ ਬਹੁਤ ਅੱਛਾ ਮੈਸੇਜ ਹੈ ਸਾਰਿਆਂ ਲਈ, ਤਾਂ ਬਹੁਤ ਅੱਛੀ ਲੱਗੀ ਬਸ। ਬਾਈ ਫਿਲਮ ਵੇਖ ਕੇ ਪ੍ਰਿੰਦਾ ਪਾਰ ਗਿਆ, ਕਿੱਦਾਂ ਲੱਗੀ ਜੀ? ਬਹੁਤ ਵਧੀਆ ਫਿਲਮ ਸੀਗੀ ਜੀ। ਬੈਸਟ ਲੱਗੀ ਦੇ? ਹਾਂ, ਫਿਲਮ ਬਾਰੇ ਬਹੁਤ ਵਧੀਆ ਸੀਗੀ, ਵੱਖਰੀ ਸੀਗੀ ਬਾਕੀਆਂ ਮੂਵੀਜ਼ ਨਾਲੋਂ, ਬਹੁਤ ਸੋਹਣੀ ਪਿਕਚਰ, ਇਮੋਸ਼ਨਲ ਵੀ ਕੀਤਾ ਨਾ। ਹਾਂ ਹਾਂ, ਬਹੁਤ ਸੋਹਣੀ ਸੀ, ਨਵੀਂ ਮਤਲਬ ਸਟੋਰੀ ਨਿਊ ਸੀਗੀ, ਪੁਰਾਣੀ ਨਾਲ ਨਹੀਂ ਸੀ ਕੋਈ ਵੀ ਰਿਲੇਟਡ ਹੈਗੀ। ਹਾਂਜੀ, ਬਿਲਕੁਲ ਵੇਖਣੀ ਚਾਹੀਦੀ। ਕਿੱਦਾਂ ਲੱਗੀ ਫਿਲਮ ਵੇਖ ਕੇ? ਠੀਕ ਠਾਕ, ਵਧੀਆ ਵਧੀਆ ਲੱਗੀ ਫਿਲਮ? ਵਧੀਆ ਵਧੀਆ। ਸੁਣਨ ਕਿੱਦਾਂ ਲੱਗੀ ਫਿਲਮ? ਕੀ ਕਹਿੰਦੇ? ਬਹੁਤ ਵਧੀਆ ਜੀ, ਬਹੁਤ। ਔਰ ਮੈਂ ਨਾ ਪੁੱਛਣਾ ਚਾਹੁੰਗਾ ਕਿ ਇਮੋਸ਼ਨਲ ਵਿਖਾਇਆ ਗਿਆ ਜਿੱਦਾਂ ਨਾ ਇੱਕ ਮਾਂ ਦਾ ਜਦੋਂ? ਹਾਂਜੀ ਹਾਂਜੀ ਹਾਂਜੀ, ਬਹੁਤ। ਹਾਂਜੀ ਹਾਂਜੀ, ਬਹੁਤ ਜੀ, ਬਹੁਤ ਉੱਥੇ ਮਨ ਭਰ ਆਇਆ ਸੀ ਦੇਖ ਕੇ ਨਾ। ਹਾਂ, ਇੱਕ ਇਹੋ ਜਿਹੀ ਮਦਰ, ਉਹ ਕਿੱਦੇ ਮਤਲਬ ਇੱਦਾਂ ਹੋ ਰਹੇ ਸੀ, ਉਹ ਇਮੋਸ਼ਨਲ ਹੋ ਰਹੇ ਸੀ। ਬਹੁਤ ਅੱਛੀ ਮੂਵੀ ਹੈ, ਇੱਦਾਂ ਦੀਆਂ ਮੂਵੀਜ਼ ਹੋਰ ਵੀ ਆਉਣੀਆਂ ਚਾਹੀਦੀਆਂ। ਇਹ ਕਨਸੈਪਟ ਬਹੁਤ ਅੱਛਾ ਸੀ, ਇੱਦਾਂ ਹੁੰਦਾ ਕਿ ਜ਼ਿਆਦਾਤਰ ਮੂਵੀਜ਼ ਦੇ ਵਿੱਚ ਕਾਮੇਡੀ ਹੈ, ਬਸ ਹੱਸ ਰਹੇ ਨੇ ਹੱਸ ਰਹੇ ਨੇ, ਇਹ ਅੱਛੀ ਲੱਗੀ ਮੂਵੀ, ਇੰਟਰਸਟਿੰਗ। ਬਹੁਤ ਅੱਛੀ ਮੂਵੀ ਹੈ, ਇੱਕ ਡਿਫਰੈਂਟ ਜ਼ੋਨਰ ਦੀ ਮੂਵੀ ਹੈ, ਮੋਸਟਲੀ ਪੰਜਾਬੀ ਮੂਵੀਜ਼ ਕਾਮੇਡੀ ਦੇ ਅਰਾਊਂਡ ਰਿਵੋਲਵ ਕਰਦੀਆਂ, ਬਹੁਤ ਅੱਛੀ ਸਟੋਰੀ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਬਹੁਤ ਵਧੀਆ ਜੀ, ਬਹੁਤ ਅੱਛੀ ਲੱਗੀ, ਬਹੁਤ ਅੱਛੀ ਡਾਇਰੈਕਸ਼ਨ ਹੈ, ਅਤੇ ਗੁਰਨਾਮ ਨੇ ਬਹੁਤ ਅੱਛਾ ਕੰਮ ਕੀਤਾ, ਗਾਣੇ ਤਾਂ ਵਧੀਆ ਗਾਉਂਦਾ ਹੀ ਹੈ। ਥੈਂਕ ਯੂ, ਥੈਂਕਸ। ਬਹੁਤ ਘੈਂਟ, ਗੁਰਨਜ਼ਰ ਭਾਜੀ ਦਾ ਬਹੁਤ ਵਧੀਆ ਰੋਲ ਸੀਗਾ। ਹਾਂਜੀ, ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ, ਲਾਈਫ 'ਤੇ ਬਣਨੀਆਂ ਚਾਹੀਦੀਆਂ, ਇੱਦਾਂ ਦੇ ਹੈਗੇ।